ਰੀਅਲ ਜਿਹੜੇ ਆਪਣੇ ਸਾਰੇ ਯੂਰਪ ਵਿੱਚ ਸਿੱਖਾਂ ਦੇ ਜਿੱਥੇ ਯਾਦਗਾਰਾਂ ਬਣੀਆਂ ਆ ਉੱਥੇ ਅਸੀਂ ਜਾਂਦੇ ਹਾਂ ਤਾਂ ਉਸ ਮੁਲਕ ਦੇ ਜਿਹੜੇ ਆਪਣੇ ਸਿੱਖ ਰਹਿੰਦੇ ਆ ਭਾਈਚਾਰਾ ਰਹਿੰਦਾ ਉਹਨਾਂ ਨੂੰ ਨਾਲ ਲੈ ਕੇ ਉਹਨਾਂ ਨੂੰ ਦੱਸਣ ਵਾਸਤੇ ਵੀ ਆਹ ਜਿਹੜੇ ਮੈਮੋਰੀਅਲ ਆ ਇਹ ਸਿੱਖਾਂ ਦੀਆਂ ਸ਼ਹੀਦੀਆਂ ਪਈਆਂ ਦੋ ਬੜੀਆਂ ਜੰਗਾਂ ਵਿੱਚ ਵੀ ਸਾਰਿਆਂ ਨੂੰ ਪਤਾ ਲੱਗੇ। ਇੱਕ ਯੂਰਪ ਵਿੱਚ ਸਾਰਿਆਂ ਤੋਂ ਬੜੀ ਪ੍ਰੋਬਲਮ ਆ ਆਊਟਸਾਈਡ ਇਹ ਯੂਨਾਈਟਿਡ ਕਿੰਗਡਮ ਵੀ ਪੱਗ ਦੇ ਬਹੁਤ ਮਸਲੇ ਆ, ਉਹ ਸੋਚਦੇ ਆ ਵੀ ਇਹ ਬੰਦੇ ਵੀ ਕੋਈ ਫਾਰਨਰਸ ਆ, ਕੋਈ ਕੁਛ ਆ, ਕੋਈ ਕੁਛ ਕਹਿੰਦਾ ਆ, ਕਈਆਂ 'ਤੇ ਪਾਬੰਦੀ ਆ ਪੱਗ ਦੀ। ਉਹਨਾਂ ਨੂੰ ਉਹ ਉਹਨਾਂ ਨੂੰ ਦੱਸਣ ਵਾਸਤੇ ਜਿਹੜੀਆਂ ਉਹਨਾਂ ਦੀਆਂ ਫੌਜਾਂ ਪੰਜਾਬ ਤੋਂ ਆਈਆਂ ਤਾਂ ਇੱਥੇ ਦੋ ਬੜੀਆਂ ਜੰਗਾਂ 'ਚ ਸ਼ਹੀਦੀਆਂ ਪਾਈਆਂ। ਦੋ ਬੜੀਆਂ ਜੰਗਾਂ ਵਿੱਚ ਜਿਹੜੀਆਂ ਸ਼ਹੀਦੀਆਂ ਪਾਈਆਂ ਵੀ ਉਹ ਆਪਣੇ ਫੌਜੀ ਸੀ ਪੰਜਾਬ ਦੇ, ਉਹਨਾਂ ਦੀ ਯਾਦਗਾਰ ਵਿੱਚ ਸਾਰੇ ਇਕੱਠੇ ਹੋ, ਨਿਆਣਿਆਂ ਨੂੰ ਦੱਸੋ, ਸਕੂਲਾਂ ਵਿੱਚ ਦੱਸੋ, ਜਿਹੜੀ ਕਮਿਊਨਿਟੀ ਰਹਿੰਦੇ ਉਹਨਾਂ ਨੂੰ ਵੀ ਦੱਸੋ, ਉਹ ਤੁਹਾਡੇ ਤਾਂ ਭਾਈਚਾਰਾ ਵਧੀਆ ਯੂਰਪ ਵਿੱਚ ਬਣੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਅੱਜ ਆਪਾਂ ਸਾਰੇ ਗਰੀਸ ਦੀਆਂ ਸਿੱਖ ਜਥੇਬੰਦੀਆਂ ਇੱਥੇ ਪਾਲੀਓ ਫਾਲਰੋ ਵਿਖੇ ਜੋ ਸੈਕੰਡ ਵਰਲਡ ਵਾਰ ਦੇ ਸ਼ਹੀਦ ਹੋਏ ਨੇ ਉਹਨਾਂ ਦੀ ਯਾਦ ਦੇ ਵਿੱਚ ਇਕੱਤਰ ਹੋਏ ਹਾਂ। ਇੱਥੇ ਤਕਰੀਬਨ ਆ ਤੁਸੀਂ ਮੇਰੇ ਸੱਜੇ ਹੱਥ ਦੇਖ ਵੀ ਰਹੇ ਹੋਵੋਗੇ, ਇੱਥੇ ਸਪੈਸ਼ਲ ਗਰੀਸ ਦੀ ਗੌਰਮੈਂਟ ਨੇ ਇੱਥੇ ਸ਼ਹੀਦਾਂ ਦੀ ਜਗ੍ਹਾ ਬਣਾਈ ਹੋਈ ਆ। ਤਕਰੀਬਨ ਹਰ ਗੌਰਮੈਂਟ ਦੇ ਇੱਥੇ ਏਜੰਸੀਆਂ ਦੇ ਜੋ ਕੌਂਸਲਰ ਸਾਹਿਬ ਸੀ ਉਹਨਾਂ ਨੇ ਆ ਕੇ ਸਾਰਿਆਂ ਨੇ ਇਸ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਆ। ਗਰੀਸ ਦੀਆਂ ਸੰਗਤਾਂ ਨੇ ਵੀ ਇਕੱਲੇ ਇਕੱਲੇ ਸ਼ਹਿਰ ਤੋਂ ਆ ਕੇ ਇੱਥੋਂ ਤੱਕ ਵਿਸ਼ੇਸ਼ ਤੌਰ ਦੇ ਉੱਤੇ ਇੰਗਲੈਂਡ ਤੋਂ ਵੀ ਆ ਕੇ ਸਿੰਘਾਂ ਨੇ ਇੱਥੇ ਹਾਜ਼ਰੀ ਭਰੀ ਆ। ਹੋਰ ਇਕੱਲੇ ਇਕੱਲੇ ਕੋਈ ਥੀਵੇ ਤੋਂ ਆਇਆ, ਕੋਈ ਕਰਨਜੀਤ ਤੋਂ ਆਇਆ, ਕੋਈ ਥੀਨਾ ਦੇ ਵਿੱਚੋਂ ਆਇਆ, ਇੱਧਰ ਸੀਮਾ ਧਾਰੀ ਤੋਂ ਆਇਆ, ਸਕਾਲਾ ਰੋਪੋ ਤੋਂ ਆਏ ਨੇ, ਐਨੋਫੀਤੇ ਤੋਂ ਆਏ ਨੇ, ਬਹੁਤ ਸੰਗਤ ਨੇ ਇੱਥੇ ਹਿੱਸਾ ਦਿੱਤਾ। ਇਹ ਬਹੁਤ ਵਧੀਆ ਯੋਗਤਾ ਵਾਲਾ ਗੱਲ ਹੈ ਕਿਉਂਕਿ ਮੈਂ ਇੱਥੇ ਦੇ ਸਾਰਿਆਂ ਨੂੰ ਪਤਾ ਹੀ ਹੈ ਵੀ ਮੈਂ ਇੱਥੇ ਟੈਕਸੀ ਦਾ ਕੰਮ ਕਰਦਾ। ਮੈਂ ਇੱਕ ਹੱਡ ਬੀਤੀ ਤੁਹਾਨੂੰ ਗੱਲ ਦੱਸਣ ਲੱਗਾ, ਬਹੁਤ ਬੰਦਿਆਂ ਨੇ ਇਹ ਘੱਟ ਗੱਲ ਸੁਣੀ ਹੋਊਗੀ ਪਰ ਉਹ ਮੇਰੇ ਨਾਲ ਹੱਡ ਬੀਤੀ ਗੱਲ ਹੈ। ਮੈਂ ਇੱਥੇ ਟੈਕਸੀ ਸਟੈਂਡ ਦੇ ਉੱਤੇ ਖੜ੍ਹਾ ਅਤੇ ਕੁਦਰਤੀ ਇੱਕ ਲਾਈਨ ਲੱਗੀ ਹੋਈ ਅਤੇ ਮੇਰਾ ਉੱਥੋਂ ਚੌਥਾ ਨੰਬਰ, ਇੱਕ ਮਾਈ ਤਕਰੀਬਨ 80 ਕੁ ਸਾਲ ਦੀ ਉਹਦੀ ਉਮਰ ਹੋਵੇਗੀ, ਉਹ 80 ਸਾਲ ਦੀ ਉਮਰ ਮੇਰੇ ਵੱਲ ਦੇਖ ਕੇ ਅਚਾਨਕ ਖੜ੍ਹ ਗਈ। ਉਹ ਮੈਂ ਆਖਿਆ ਇਹ ਬਜ਼ੁਰਗ ਜਨਾਨੀ ਆ ਵੀ ਸ਼ਾਇਦ ਇਹਨੂੰ ਐਡਰੈਸ ਦਾ ਨਾ ਪਤਾ ਹੋਵੇ ਵੀ ਮੈਨੂੰ ਪ੍ਰੋਬਲਮ ਖੜੇਗੀ ਕਿ ਮੈਂ ਵੀ ਉਸ ਵੇਲੇ 3-4 ਸਾਲ ਹੋ ਗਏ ਸੀ ਨਵਾਂ ਹੀ ਆਇਆ ਸੀ ਇੱਥੇ। ਪਰ ਉਹ ਜਨਾਨੀ ਨੇ ਪਹਿਲੀਆਂ ਮੋਹਰਲੀਆਂ ਟੈਕਸੀਆਂ ਸਾਰੀਆਂ ਨਿਗਾਤਾਂ, ਜਦੋਂ ਮੇਰੀ ਵਾਰੀ ਆਈ ਤਾਂ ਮੈਨੂੰ ਕਹਿੰਦੀ ਵੀ ਮੈਂ ਤੂੰ ਸਿੱਖ ਹੁੰਦਾ? ਮੈਂ ਕਿਹਾ ਜੀ ਹਾਂ ਮੈਂ ਸਿੱਖ ਹੁੰਦਾ। ਕਹਿੰਦੀ ਪੁੱਤ ਮੈਂ ਤੇਰੀ ਟੈਕਸੀ ਦੇ ਵਿੱਚ ਜਾਣਾ। ਉੱਥੇ ਇੱਕ ਕੁਲੀ ਹੋਇਆ, ਨਹੀਂ ਤਾਂ ਟੈਕਸੀ ਡਰਾਈਵਰ ਉਹਦਾ ਸਮਾਨ ਚੱਕ ਕੇ ਟੈਚੀ ਰੱਖਦਾ, ਪਰ ਉਹਨੇ ਕੁਲੀ ਨੂੰ ਆਰਡਰ ਦਿੱਤਾ ਕਹਿੰਦੇ ਇਸ ਬੰਦੇ ਨੇ ਗੱਡੀ ਸਿਰਫ ਚਲਾਉਣੀ ਆ ਅਤੇ ਸਮਾਨ ਚੱਕ ਕੇ ਤੈਂ ਇਹਦੀ ਡਿੱਗੀ ਦੇ ਵਿੱਚ ਰੱਖਣਾ। ਉਸ ਜਨਾਨੀ ਗੱਡੀ ਦੇ ਵਿੱਚ ਬਹਿ ਗਈ, ਟੈਚੀ ਮੇਰੀ ਗੱਡੀ ਦੇ ਵਿੱਚ ਰੱਖਤੇ ਅਤੇ ਅਸੀਂ ਸ਼ਹਿਰ ਬਰੋਨਾ ਨੂੰ ਚਲ ਗਏ। ਰਸਤੇ ਦੇ ਵਿੱਚ ਜਾਂਦਿਆਂ ਨੂੰ ਉਹ ਮਾਈ ਮੇਨਾ ਹੱਡ ਬੀਤੀ ਸੁਣਾਉਣ ਲੱਗੀ ਆ, ਕਹਿੰਦੀ ਪੁੱਤ ਮੈਂ ਤੇਰੀ ਗੱਡੀ ਦੇ ਵਿੱਚ ਇਸ ਕਰਕੇ ਆਈ ਹਾਂ, ਮੈਂ ਤੈਨੂੰ ਦੱਸਣਾ ਚਾਹੁੰਦੀ ਹਾਂ ਵੀ ਆਹ ਜਿਹੜਾ ਜੀਵਨ ਆ ਇਹ ਸਿੱਖਾਂ ਦਾ ਦਿੱਤਾ ਹੋਇਆ ਜੀਵਨ ਆ। ਇੱਕ ਗਰੀਕਣ 80 ਸਾਲ ਦੀ ਉਮਰ ਦੇ ਵਿੱਚ ਜਨਾਨੀ ਕਹਿ ਰਹੀ, ਕਹਿੰਦੀ ਪੁੱਤ ਇਹ ਜਿਹੜਾ ਜੀਵਨ ਮੈਨੂੰ ਦਿੱਤਾ ਆ ਇਹ ਸਿੱਖਾਂ ਨੇ ਮੈਨੂੰ ਜੀਵਨ ਦਿੱਤਾ ਆ। ਮੈਂ ਕਿਹਾ ਮਾਤਾ ਉਹ ਕਿੱਦਾਂ? ਕਹਿੰਦੀ ਜਦੋਂ ਵਰਲਡ ਵਾਰ ਇੱਥੇ ਹੋਈ ਤਾਂ ਇੱਥੇ ਗਰੀਸ ਦੀ ਇੰਨੀ ਹਾਲਤ ਭੈੜੀ ਹੋ ਗਈ ਸੀ ਕਿ ਕਾਲ ਪੈਣ ਵਾਲਾ ਕੰਮ ਹੋ ਗਿਆ ਸੀ। ਇੱਥੋਂ ਤੱਕ ਵੀ ਬਹੁਤ ਬੰਦੇ ਰੋਟੀ ਦੇ ਕਾਰਨ ਵੀ ਮਰ ਗਏ ਸੀ। ਕਹਿੰਦੀ ਪਰ ਤੁਹਾਡੇ ਜਿਹੜੇ ਅੰਗਰੇਜ਼ਾਂ ਵੱਲੋਂ ਆਈ ਸੀ ਆਰਮੀ ਸਿੱਖਾਂ ਦੀ, ਇਹਨਾਂ ਨੇ ਆਪਣਾ ਜਿਹੜਾ ਰਾਸ਼ਨ ਸੀ ਕੱਢ ਕੱਢ ਕੇ ਸਾਨੂੰ ਘਰਾਂ ਦੇ ਵਿੱਚ ਪਹੁੰਚਾਉਣਾ। ਕਹਿੰਦੀ ਮੇਰੀਆਂ 3 ਭੈਣਾਂ ਸੀਆਂ, ਉਹਨਾਂ ਦੇ ਵਿੱਚੋਂ 2 ਡੈਥ ਹੋ ਗਈ ਸੀ ਉਹਨਾਂ ਨੂੰ ਭੁੱਖ ਕਰਕੇ, ਪਰ ਕਹਿੰਦੀ ਜਿਹੜੇ ਤੁਹਾਡੇ ਸਿੱਖ ਸੀਗੇ ਉਹਨਾਂ ਨੇ ਵਿੱਚੋਂ ਅੰਗਰੇਜ਼ਾਂ ਦੇ ਸਮਾਨ ਕੱਢ ਕੱਢ ਕੇ ਰਾਤ ਨੂੰ, ਕਹਿੰਦੀ ਜਿਨ੍ਹਾਂ ਦੇ ਘਰ ਭੁੱਖ ਸੀ, ਜਿਨ੍ਹਾਂ ਦੇ ਘਰ ਰੋਟੀ ਨਹੀਂ ਸੀ, ਕਹਿੰਦੀ ਉਹਨਾਂ ਦੇ ਘਰ ਜਾ ਕੇ ਰੋਟੀ ਪਹੁੰਚਾਈ। ਕਹਿੰਦੀ ਮੈਂ ਉਹਨਾਂ ਸਿੱਖਾਂ ਦਾ ਦੇਣ ਕਦੇ ਨਹੀਂ ਦੇ ਸਕਦੀ, ਮੇਰੀਆਂ 2 ਭੈਣਾਂ ਭੁੱਖ ਨਾਲ ਮਰੀਆਂ ਅਤੇ ਮੈਂ ਉਹਨਾਂ ਸਿੱਖਾਂ ਦੀ ਬਦੌਲਤ ਨਾਲ ਅੱਜ ਜਿਉਂਦੀ ਹਾਂ। ਅਤੇ ਉਹਨੇ ਮੈਨੂੰ ਬੜਾ ਸਤਿਕਾਰ ਕੀਤਾ
मैं उन्होंने वैसे गुरद्वारा साहब भी इनवाइट किया, मैं क्या भी गुरद्वारा साहब तुम आए हो, ये गल्ला आप सिखा ना दस्यो, तो इस करके सिखा दियाँ बहुत बड़िया बड़िया कुरबानियां आ जिन्हें गुरसिखा प्यारे ने दर्शन किए ने। उन्होंने फ्रांस के भी जाके बॉडर के उत्ते एक जगह बनी है, उत्थे पावन गुरु ग्रंथ साहब महाराज के छोटे सरूप भी रखे हुए ने, तो उत्थे भी जिदा अज के दिन 11 नवंबर उत्थे अरदास हुंदी आ, परेड हुंदी आ सिखा दा। हाँ जी, ईपर शहर जी, ईपर शहर के मैं उत्थे हाजरी भरी आ, उत्थे मैनू देखण वो चीज़ां मिली, उत्थे सिखां दे श्री साहब होर भी उन्हां दे दस्तारां जो भी गुरु साहब के ग्रंथ साहब के छोटा सरूप आ वह भी उत्थे विच पिया, उत्थे सारे म्यूजिकल चीज़ां रखिया हुई हैं, जिन्हां नू भी कितें मौका मिलदा वो जरूर अपने हाजरी भरन, क्योंकि अपने सहत नाल जुड़ना, अपने कल्चर दे नाल जुड़ना, अपने शहीदां दे नाल जुड़ना ये बहुत वड्डी गल है। मैं अज ग्रीस की समूह संगत को लख लख बधाइया जिन्ह ने यह कार्य किया, अपनी हत्थी श्रद्धांजलि भेट की है, तो इस करके मैं आईया समूह संगत का धन्यवाद करदा, होर भी जिन्हें भी गुरमुख प्यारे इतने खड़े ने सारे का धन्यवाद आ। आओ जी बुलाओ फतेह कबीर राज स्टूडियो का धन्यवाद करदा जिन्ह ने यह बहुत वधिया सेवा की आ, रिकॉर्डिंग करके लोगों तक पहुँचा जी। बुलाओ फतेह, वाहेगुरू जी का खालसा वाहेगुरू जी की फतेह। वाहेगुरू जी का खालसा वाहेगुरू जी की फतेह। किसे शायर ने लिखिया कहिंदा माली पालना करे जे मन ला के, फुल मौसमों पहला भी खिल सकता है, काड कढ ली अज दे सैंसदाना, मरे मोए बंदे तक भी हिल सकता है, होवे हौसला शेरे पंजाब वर्गा, अटक दरिया जिहा भी ठिल सकता है, सौ सूरजां दी लाली तां होवे बही, सदा खून शहीदां दा रहे ताज़ा, सदा खून शहीदां दा रहे ताज़ा। उन्हां दी याद विच आपां कट्ठे हो के इत्थे आए हाँ, सारे ग्रीस दी नानक लेवा संगत नूं मैं जी आया आखदा धन्नवाद करदा जिन्हां आपदा कीमती समां कढ के इत्थे हाजरी भरी। खालसा जी, मैं एक दो शॉर्टकट च गल्लां तुहाडे नाल करनियां चाहुंदा। मैनू किसी ने पुछया कल, एक ने फोन ला के कहिंदे भाई साहब जी तू फैडरेशन दे मोहरी जे सारी कौम नूं अवेयरनेस दे के उत्थे लै के चले आ, तुसीं एक गल दसो वो सरकार दे नौकर सी जिहड़े इत्थे शहीद होए आ, जे तुहानूं कोई सवाल पुछ लवे तो तुसीं की कहोगे? मैं उन्हूं कहा वीर जी इन्नी कु गुरु साहब ने सानूं मत दित्ती आ वी जदों कोई सानूं सवाल करदा असीं उहदा जवाब दे सकदे आ। अगे तो भी सतगुरु से अरदास करते हैं, सतगुरा कृपा करी यहो जे बंदे नूं जवाब देने वास्ते बुद्धि बख्शी। सब तो वड्डी गल एक ए आ, ओ केसां धारी सिख सन, अमृतधारी सन, तो उस तो वड्डी गल ए सी जदों उस बटालीयन नूं इस ग्रीस दे विच घलाया गया तो उन्हां दो शर्तां अंग्रेज सरकार दे गड़ी रखियां। उन्होंने कहा भी एक तो असी केस धारी हो के जाना, दूजा असी गुरु ग्रंथ साहिब महाराज लैके जाना। हुण संगत जी गुरु ग्रंथ साहिब महाराज ले जाना बड़ा औखा वा जंगा युद्धां दे विच, फिर श्री अकाल तख्त साहब ते फिर सारे सरकार पेश हुई उत्थे गई, फिर सिखां ने एक जिहड़ा दाढ़ी नूं नैट लाउने आपां दाढ़ी बन्नदे आ इह भी श्री अकाल तख्त साहब दे जथेदार ने मंजूरी दित्ती। उह कहिंदे जे साडी गुरुआं पीरां दी धरती आ पंजाब, इत्थे जदों मत्था टेकदे आ ते खालसा जी साडा दाढ़ा थले लगदा, पर वह बगानी धरती आ उत्थे साडा दाढ़ा लग्या, तो गुरु साहब ने किस जिहड़े कि नहीं ये मोहर सिख दी आखी है। उन्हां फिर अकाल तख्त साहब ने यह हुक्म जारी किया, एक बहुत ज़्यादा छोटा गुरु ग्रंथ साहब तैयार कराया गया जापान के विचों निका जिहा लंचनाथ, उतों उत्त हुक्मनामा सिख लेंदे सी, किन्ने धर्मी सिख सी। खालसा जी उन्हें आपकी दस्तारा के गुरु ग्रंथ साहब महाराज ने रखिया, तो फिर उतों दाढ़ी भी बन्नी और कहते जमीन पर ना लगे। खालसा जी मैं बेनती करनी चाहना, एक तो उन्होंने असी जो इतने आण के शरदा के फुल भेट करते हैं, तो खालसा जी एक सिख होने के नाते एक शहीद होए, दूजियां दा करके साडे गुरु साहब ने सानू मत सिखाई आ, गुरु तेग बहादुर साहब ने कुरबानी दूजियां वास्ते दित्ती। ते खालसा तीजी गल है जी सिख सी ओ साडे वीर सी, दूसरी गल एक उहना गुरु ग्रंथ साहिब महाराज दा पल्ला नहीं छड्डिया। मैं हमेशा वास्ते बेनती करदा वां खालसा जी, कई वारी असी गल्लां सुनियां सुनाईयां दे मगर लग के पासा वट जांदे आ, पर जिथे पत्त मेरे गुरु ग्रंथ साहिब महाराज ने रखनी है ना सिखो, उत्थे तुहाडी पत्त कोई नहीं रख सकदा।
ਮੇਰੇ ਮਾਲਕ ਨੇ ਪੱਤ ਰੱਖਣੀ ਆ, ਕਦੀ ਵੀ ਗੁਰੂ ਗ੍ਰੰਥ ਸਾਹਿਬ ਦਾ ਪੱਲਾ ਨਾ ਛੱਡੋ, ਵੱਧ ਤੋਂ ਵੱਧ ਬਾਣੀ ਪੜ੍ਹਨ ਦੀ ਕੋਸ਼ਿਸ਼ ਕਰੋ, ਕੇਸ ਰੱਖੋ, ਅੰਮ੍ਰਿਤਧਾਰੀ ਹੋ ਕੇ ਜੀਵਨ ਜੀਣ ਦੀ ਕੋਸ਼ਿਸ਼ ਕਰੋ। ਅਸੀਂ ਕੋਸ਼ਿਸ਼ ਕਰਨ ਲੱਗੇ ਹਾਂ, ਸਿੱਖ ਫੈਡਰੇਸ਼ਨ ਕਰਨ ਲੱਗੀ ਆ, ਅਸੀਂ ਸ੍ਰੀ ਸਾਹਿਬ ਦਾ ਦਸਤਾਰ ਦਾ ਹਾਈ ਲੈਵਲ 'ਤੇ ਮੁੱਦਾ ਚੱਕਣ ਲੱਗੇ ਹਾਂ, ਅੱਜ ਸ਼ਹੀਦਾਂ ਦੀ ਜਗ੍ਹਾ 'ਤੇ ਖੜ੍ਹੇ ਹੋ ਕੇ ਅਸੀਂ ਬੇਨਤੀ ਕਰਨ ਲੱਗੇ ਹਾਂ, ਸਾਡੀ ਫੈਡਰੇਸ਼ਨ ਦਾ ਵੱਧ ਤੋਂ ਵੱਧ ਸਾਥ ਦਿਓ, ਅਸੀਂ ਵੀ ਕਿਸੇ ਮੁਕਾਮ 'ਤੇ ਪਹੁੰਚ ਸਕੀਏ, ਕਿਉਂਕਿ ਇਹ ਸੰਗਤਾਂ ਦੇ ਸਹਿਯੋਗ ਤੋਂ ਬਿਨਾਂ ਕੋਈ ਗੱਲ ਨਹੀਂ, ਪੱਤਾ ਨਹੀਂ ਹਿੱਲ ਸਕਦਾ। ਨਾਲੇ ਇੰਡੀਅਨ ਗਰੁੱਪ ਟੀਮ ਦਾ ਮੈਂ ਧੰਨਵਾਦ ਕਰਦਾ ਭਾਈ ਹਰਮੇਸ਼ ਸਿੰਘ ਦਾ, ਜਿਨ੍ਹਾਂ ਨੇ ਰਲ ਕੇ ਸਾਡੇ ਨਾਲ ਇੱਥੇ ਲੰਗਰ ਦੀ ਵੀ ਸੇਵਾ ਜਿਹੜੀ ਚਲਾਈ ਆ, ਪਰਥਾਂ ਗੁਰੂ ਸਾਹਿਬ ਦਾ ਲੰਗਰ ਅਟੁੱਟ ਵਰਤਦਾ ਗੁਰੂ ਨਾਨਕ ਸਾਹਿਬ ਦਾ। ਨਾਲੇ ਇੱਥੇ ਇੱਕ ਮੈਂ ਤੁਹਾਨੂੰ ਹੋਰ ਗੱਲ ਕਹਿ ਦਿਆਂ, ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਦਿਹਾੜੀ ਦੀ ਜਿਹੜਾ ਆਪਣਾ ਬਾਰਡਰ ਖੁੱਲ੍ਹ ਗਿਆ, ਇਹ ਵੀ ਇਸ ਸਾਲ ਦੇ ਵਿੱਚ ਬਹੁਤ ਵੱਡੀ ਖੁਸ਼ੀ ਵਾਲੀ ਗੱਲ ਆ। ਪਰ ਅੱਜ ਖੜ੍ਹੇ ਹਾਂ ਆਪਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੰਦੇ ਹਾਂ, ਪਰ ਗੁਰੂ ਨਾਨਕ ਦੇ ਘਰ ਦੇ ਵਿੱਚ ਨਾ ਖੁਸ਼ੀ ਨਾ ਗਮੀ ਬਰੋਬਰਤਾ ਦਿੱਤੀ ਗਈ ਆ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ 550ਵੇਂ ਪ੍ਰਕਾਸ਼ ਪੁਰਖ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਸਾਰੀਆਂ ਸੰਗਤਾਂ ਨੇ ਜੋ ਅੱਜ ਇੱਥੇ ਹਾਜ਼ਰੀ ਲਵਾਈ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਰੀ ਗਰੀਸ ਦੀਆਂ ਸੰਗਤਾਂ ਪਹੁੰਚੀਆਂ ਅਤੇ ਆਪਣੇ ਰਾਜਸਟੂਟ ਵਾਲਿਆਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਕੀ ਫਤਿਹ। ਦੇਖੋ ਜੀ, ਕਰਮਾਂ ਵਾਲਾ ਬੰਦਾ ਹੁੰਦਾ ਕੋਈ ਜਿਹੜਾ ਸ਼ਹੀਦਾਂ ਦੀ ਜਗ੍ਹਾ 'ਤੇ ਆ ਕੇ ਨਾ ਸ਼ਹੀਦਾਂ ਦਾ ਕੁਛ ਕਰ ਸਕੇ। ਸਾਡੇ ਨਾਲ ਸਿੱਖ ਨੈਸ਼ਨਲ ਫੈਡਰੇਸ਼ਨ ਨੇ ਮੋਢਾ ਲਾ ਕੇ ਅੱਜ ਬਹੁਤ ਵਧੀਆ ਕੰਮ ਕਰਿਆ, ਅਤੇ ਜੋ ਸਾਡੇ ਸ਼ਹੀਦ ਨੇ ਇੱਥੇ ਹੋਏ ਵੇ, ਉਹਨਾਂ ਦਾ ਮੈਟੀਰੀਅਲ ਪਿੱਛੇ ਬਣਿਆ, ਉਹਨਾਂ ਦਾ ਪੂਰਾ ਨਾਂ ਅਤੇ ਹਰ ਇੱਕ ਸੂਬੇਦਾਰ 'ਤੇ ਰੈਂਟ ਲਈ ਲਿਖਿਆ ਹੋਇਆ ਕਿ ਉਹਨਾਂ ਦੀ ਪਦਵੀ ਸੀ, ਵੀ ਉਹਨਾਂ ਦੇ ਕੀ ਕਿਹੜੇ ਕਿਹੜੇ ਅਹੁਦੇ 'ਤੇ ਰਹਿੰਦੇ ਸੀ। ਅਤੇ ਦੇਖੋ ਜੀ, ਰੱਬ ਨੇ ਸਾਨੂੰ ਮੇਅਰ ਬਖਸ਼ੀ ਅਤੇ ਅਸੀਂ ਇਹਨਾਂ ਦਾ ਕੁਛ ਸ਼ਹੀਦਾਂ ਬਾਰੇ ਕੁਛ ਕਰ ਸਕਦੇ ਹਾਂ। ਬਾਕੀ ਅਗਲੇ ਸਾਲ ਜੇ ਹੋਇਆ ਅਸੀਂ ਇਹ ਤੋਂ ਬਿਹਤਰ ਕਰਨ ਨੂੰ ਦੇਖਾਂਗੇ, ਕਿਉਂਕਿ ਅਸੀਂ ਨੇ ਕੁਛ ਇਹਨਾਂ ਦੇ ਰਿਲੇਟਿਵ ਲੱਭੇ ਹੋਏ ਨੇ, ਅਤੇ ਜੇ ਪਰਮਾਤਮਾ ਨੇ ਸੁੱਖ ਰੱਖੀ ਤਾਂ ਅਗਲੇ ਸਾਲ ਉਹਨਾਂ ਦੇ ਬੱਚਿਆਂ ਨੂੰ ਲਿਆ ਕੇ ਸਿੱਖ ਨੈਸ਼ਨਲ ਫੈਡਰੇਸ਼ਨ ਅਤੇ ਇੰਡੀਅਨ ਗਰੁੱਪ ਟੀਮ ਅਸੀਂ ਉਹਨਾਂ ਨੂੰ ਸਨਮਾਨਿਤ ਕਰਾਂਗੇ, ਜੇ ਪਰਮਾਤਮਾ ਨੇ ਸਾਨੂੰ ਉੱਥੇ ਤੱਕ ਲੈ ਗਏ। 15 ਘਰ ਇਹਨਾਂ ਦੇ ਰਿਲੇਟਿਵ ਲੱਭੇ ਹੋਏ ਨੇ ਮੇਰੇ, ਅਤੇ ਹਜੇ ਵੀ ਮੈਂ ਕੋਸ਼ਿਸ਼ ਕਰ ਰਿਹਾ ਆਉਣ ਵਾਲੇ ਅਗਲੇ ਸਾਲ 'ਚ ਦੇਖਦੇ ਹਾਂ ਵੱਧ ਤੋਂ ਵੱਧ ਇਹਨਾਂ ਦੇ ਪੋਤਿਆਂ ਨੂੰ ਦੋਹਤਿਆਂ ਨੂੰ ਲਿਆ ਕੇ ਆਪਾਂ ਇੱਥੇ ਸਨਮਾਨਿਤ ਕਰ ਸਕੀਏ। ਅਤੇ ਮੈਂ ਰਾਏ ਸਟੂਡੀਓ ਦਾ ਦਿਲੋਂ ਧੰਨਵਾਦੀ ਕਰਦਾ, ਜੋ ਹਰ ਟਾਈਮ ਹਰ ਕਿਸੇ ਜਗ੍ਹਾ 'ਤੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਨੇ। ਅਸੀਂ ਰਾਏ ਸਟੂਡੀਓ ਦਾ ਦਿਲੋਂ ਧੰਨਵਾਦ ਕਰਦੇ ਹਾਂ ਜੀ, ਇੰਡੀਅਨ ਗਰੁੱਪ ਟੀਮ ਵੱਲੋਂ ਸਾਰੇ ਵੀਰਾਂ ਦਾ ਜੋ ਇੱਥੇ ਪਹੁੰਚੇ ਨੇ, ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਨੂੰ ਜੀ ਆਇਆਂ ਕਹਿੰਦੇ ਹਾਂ, ਜਿੰਨੀ ਵੀ ਸੰਗਤ ਆਈ ਹੈ ਸਭ ਦਾ ਭਲਾ ਪਰਮਾਤਮਾ ਚੜ੍ਹਦੀ ਕਲਾ ਰੱਖੇ, ਜਿਹੜੇ ਵੀ ਆਪਣਾ ਟਾਈਮ ਕੱਢ ਕੇ ਇੱਥੇ ਆਉਂਦੇ ਨੇ ਅਤੇ ਆਪਣਾ ਜੋ ਵੀ ਸਾਰਾ ਸਾਹ ਸਾਰਿਆਂ ਨੂੰ ਤਾਂ ਹੀ ਮਨੋ ਮੰਨਦੇ ਨੇ, ਤਾਂ ਹੀ ਆਉਂਦੇ ਨੇ ਇੱਥੇ, ਨਹੀਂ ਤਾਂ ਕੋਈ ਨਹੀਂ ਆਉਂਦਾ ਹੈਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਸੱਚੇ ਪਾਤਸ਼ਾਹ ਦੀ ਅਪਾਰ ਕਿਰਪਾ ਸਦਕਾ ਅੱਜ ਗੁਰੂ ਨਾਨਕ ਲੇਵਾ ਸੰਗਤ ਗਰੀਸ ਦੀ ਇੱਥੇ ਇਕੱਤਰ ਹੋਈ ਆ। ਉਹਨਾਂ ਦੇ ਸਹਿਯੋਗ ਨਾਲ ਸਿੱਖ ਨੈਸ਼ਨਲ ਫੈਡਰੇਸ਼ਨ ਔਰ ਇੰਡੀਅਨ ਗਰੁੱਪ ਟੀਮ ਵੱਲੋਂ ਸ਼ਹੀਦ ਸਿੰਘਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਨੇ। ਸ਼ਹੀਦ ਕੌਮ ਦਾ ਸਰਮਾਇਆ ਹੁੰਦੇ ਨੇ। ਕਿਸੇ ਸ਼ਾਇਰ ਨੇ ਲਿਖਿਆ, ਡੁੱਲਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ, ਰੰਬੀਆਂ ਨਾ ਖੋਪਰ ਲੈ ਜਾਂਦੇ, ਤਸਵੀਰ ਬਦਲਦੀ ਕੌਮਾਂ ਦੀ। ਇਹਨਾਂ ਸ਼ਹੀਦਾਂ ਦੀ ਬਦੌਲਤ ਉੱਤੇ ਅਸੀਂ ਵਿਦੇਸ਼ਾਂ ਵਿੱਚ ਬੈਠੇ ਐਸ਼ੋ ਆਰਾਮ ਦੀ ਜ਼ਿੰਦਗੀ ਬਤੀਤ ਕਰਦੇ ਹਾਂ। ਇਹਨਾਂ ਨੂੰ ਹਰੇਕ ਸਾਲ ਦੀ ਤਰ੍ਹਾਂ ਅਸੀਂ ਇਸ ਵਾਰ ਵੀ 2019 ਦੇ ਵਿੱਚ ਅੱਜ ਦੇ ਦਿਨ ਅਸੀਂ ਇਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਹਾਂ। ਅਸੀਂ ਹੋਰ ਕਰ ਵੀ ਕੀ ਸਕਦੇ ਹਾਂ। ਉਹਨਾਂ ਦੇ ਵਿੱਚ ਕੁਛ ਜਿਹੜੇ ਇੱਥੇ ਵੀਰ ਆਏ ਨੇ, ਉਹਨਾਂ ਨੂੰ ਲੰਗਰ ਪਾਣੀ ਦੀ ਥੋੜ੍ਹੀ ਜਿਹੀ ਸੇਵਾ ਸੰਗਤਾਂ ਵੱਲੋਂ ਰਲ ਮਿਲ ਕੇ ਕੀਤੀ ਗਈ ਆ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਆ, ਵਿੱਚ ਦੁਨੀਆ ਸੇਜ ਕਮਾਈਏ, ਦਰਗੇ ਬੇਸਣ ਪਾਈਏ। ਸਤਿਗੁਰ ਨੇ ਕਿਰਪਾ ਕੀਤੀ ਆ, ਥੋੜ੍ਹਾ ਜਿਹਾ ਨਿੱਕਾ ਜਿਹਾ ਉਪਰਾਲਾ ਕੀਤਾ ਐਕਤੀ। ਗੁਰੂ ਨਾਨਕ ਸੱਚੇ ਪਾਤਸ਼ਾਹ ਕਿਰਪਾ ਕਰ, ਆਉਣ ਵਾਲੇ ਸਮੇਂ ਦੇ ਵਿੱਚ ਇਸ ਤੋਂ ਵੱਧ ਕਰਾਂਗੇ। ਮੈਂ ਆਪ ਦੇ ਵੱਲੋਂ, ਫੈਡਰੇਸ਼ਨ ਵੱਲੋਂ, ਸਿੱਖ ਨੈਸ਼ਨਲ ਫੈਡਰੇਸ਼ਨ ਵੱਲੋਂ
राय स्टूडियो वाले भाई डॉक्टर सुरेंद्र जी का दिल दियां गहराइयां तो धन्नवाद करते हैं। ये साढ़े दुख सुख घड़ी दे खड़ते हैं। मालक कृपा करे इन्हां दे परिवार की चढ़ती कला रखे इन्हां दे बच्चों के उत्ते, इस तरह कौम की सेवा ये करते रहन। असी अरदास करते गुरु साहब इन्हां दिन दुगनी रात चौगनी तरक्की बख्शे। गुरु नानक सच्चे पातशाह कृपा कर, नानक नाम चढ़ती कला तेरे पाणी सरबत दा भला। वाहिगुरू जी का खालसा वाहिगुरू जी की फतेह। वाहिगुरू जी का खालसा वाहिगुरू जी की फतेह। जिमें कि तुसी देखिया होना असी पिछले साल भी सिख नैशनल फैडरेशन ते इंडियन ग्रुप टीम ने रल के जो साडे फर्स्ट वर्ल्ड वार ते सैकंड वर्ल्ड वार दे शहीद ने हर साल असी प्रोग्राम कराने हैं। तो इस बार भी उन्होंने शहीदी दिवस मनाने वास्ते आए सी ते सिख नैशनल फैडरेशन वालों ते इंडियन ग्रुप टीम वालों थोड़ा जिहा खाण पीण का उपराला किया गया। जो साडे बाहरों आए हुए भरा जो आते हैं अपने इंग्लैंड तो या होर कंट्रियां तो बहुत लाइक करते हैं, इस करके असी ने इस बारी सिख नैशनल फैडरेशन ते इंडियन ग्रुप टीम ने एक उपराला करया थोड़ा होर वधिया काम करने वास्ते। बाकी दो उपचार साढ़े प्रधान हजारा सिंह थोड़े नाल सांझे करनगे। वाहिगुरू जी का खालसा वाहिगुरू जी की फतेह। हैलो प्यारो वीरो भैन ते भरावो, अज जिहड़ा फंक्शन हो रहा है जिहड़े सैकंड वर्ल्ड वार दे विच अपने इंडिया के बंदे इत्थे शहीद होए सीगे उन्हों का हरेक साल इतने प्रोग्राम करना पैंता, उन्होंने श्रद्धांजलि देनी पैंती है। तो इस मौके पर इतने सारे अपने जिन्हें भी मुल्क जेडे यूरोप के जो सैकंड वर्ल्ड वार हुई सी उन्होंने एंबैसडर बड़े बड़े जोड़े चीफ आ जो मिलट्री चीफ आ सारे इतने आए हुए थे। साड़ी इंडियन कम्यूनिटी वालों अपने है इंडिया ग्रुप टीम के प्रेजिडेंट आ तो उधर बाद उस तो बाद होर मतलब जिन्हें लोग है आए हुए इतने पिछे है इंग्लैंड तो आए हुए जोड़े संस्था के बंदे वो आ असी सारे प्यार मुहब्बत दिखा रहे अपने स्टार लगे हुए है सारे लोग बिल्कुल ठीक तरीके रह रहे खाना खा रहे। ठीक हाँ जी वाहगुरू जी का खालसा वाहगुरू जी की फतेह। असी इंग्लैंड तो आए हाँ, मैं तो मिस्टर विरदी जेडे इतने मोर जरा रिमैबरेंस दिन वास्ते इस कारण करके ये शहर तो जड़े अपनी देखने वाले उन्होंने ना पता हो सब तो ज्यादा सिख रेजिमेंटा इन्ह मुल्क की आजादी वास्ते इतने आके लड़िया तो शहीद हुई ना अपने लोगों पता तो ना इन्हों पता। जे आप पता देंगे भी अपने लोगों ने इन वास्ते की कुर्बानियां कीतियां तां आपां सिर उच्चा करके तुर सकते हैं। तो जिहड़ा इत्थे कल्ला इस ग्रीस विच नहीं साइप्रस टर्की होर सारे पासे ये जिहड़ियां अपनियां फौजां आईयां तां इत्थे लड़ियां तां ये यूरोप जिहड़े आजाद कराया। तां ये जिहड़ी गल हैगी आ ये बहुत इंपोर्टेंट है अपने वास्ते जिहड़ी इदां दे प्रोग्रामां ते आउणा तां उहनां दी याद विच फुल भेट करने। तां जिहड़ा ये फौजियां दा जिहड़ा रोल सी वह बहुत ज़्यादा सिग्निफिकेंट सी यूरोप की आज़ादी वास्ते, नहीं तो सारा यूरोप ये तुहानूं पता भी दूजे फैशिस्ट दे थले हो जाणा सी। वाहिगुरू जी का खालसा वाहिगुरू जी की फतेह। My name's Kate Smith. I'm the British ambassador here in Greece. And I'm really delighted to be here today at our annual remembrance service with a very, very big representation of the Indian community here in Athens in Greece and friends of ours here from the United Kingdom who've came out and have helped to mobilize the Indian community to take part and be part of this commemoration every year. So, and we were delighted to have a speaker from the Indian community today. It's so important that we remember everybody who took part in those great struggles, both the First and the Second World War, and so many, so many servicemen of Indian origin lost their lives. I think 80,000 in the First World War and 89,000 in the Second, if I remember the numbers, and a very, very strong representation of Sikhs as part of those groups.
And just walking around this beautiful cemetery here, you see, you can't help seeing that because so many of the graves have those Indian and Sikh names on them. So thank you very much for being here today, all of you. Thank you. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਦੀ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ। ਵਰਲਡ ਵਾਰ ਵਨ ਦੇ ਜਿੰਨੇ ਸਾਡੇ ਸ਼ਹੀਦ ਹੋਏ ਨੇ ਇੱਥੇ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਨ ਵਾਸਤੇ। ਵਰਲਡ ਵਾਰ ਵਨ ਅਤੇ ਵਰਲਡ ਵਾਰ ਟੂ ਦੇ ਜਿੰਨੇ ਵੀ ਆਪਣੇ ਜਿਨ੍ਹਾਂ ਨੇ ਇੱਥੇ ਆਪਣੀ ਜਾਨਾਂ ਦਿੱਤੀਆਂ, ਸੈਕਰੀਫਾਈਸ ਕੀਤੀਆਂ ਨੇ, ਉਹਨਾਂ ਦੀ ਸ਼ਰਧਾਂਜਲੀ ਭੇਟ ਕਰਨ ਵਾਸਤੇ ਅਸੀਂ ਅੱਜ ਇੱਥੇ ਆਏ ਸੀਗੇ। ਇੱਥੇ ਇੰਡੀਅਨ ਗਰੁੱਪ ਟੀਮ ਆਈ ਹੈ, ਇੱਧਰ ਆਪਣੇ ਇੰਗਲੈਂਡ ਤੋਂ ਸ਼ੇਰੇ ਪੰਜਾਬ SCYKYS ਵਾਲੇ ਵੀ ਆਏ ਨੇ, ਜਿਨ੍ਹਾਂ ਨੇ ਕਿ ਇੱਥੇ ਸਭ ਤੋਂ ਪਹਿਲਾਂ ਇਹਨਾਂ ਨੇ ਸਟਾਰਟ ਕੀਤਾ ਸੀਗਾ ਵੀ ਇੱਥੇ ਜਿੱਥੇ ਵੀ ਆਪਣੇ ਇੰਡੀਅਨਸ ਦੀ ਸੋਲਜਰਸ ਦੀ ਜਿੱਥੇ ਵੀ ਹੈਗੀਆਂ ਬਣੀਆਂ ਹੋਈਆਂ ਯਾਦਗਾਰਾਂ ਬਣੀਆਂ ਨੇ, ਉੱਥੇ ਇਹਨਾਂ ਨੇ ਆ ਕੇ ਇੱਥੇ ਗਰੀਸ ਦੇ ਵਿੱਚ ਅੱਜ ਤੋਂ 5 ਸਾਲ ਪਹਿਲਾਂ ਇਹਨਾਂ ਨੇ ਆ ਕੇ ਸ਼ੁਰੂ ਕੀਤਾ ਸੀਗਾ। ਅਤੇ ਅੱਜ ਮੈਂ ਦੇਖਿਆ ਵੀ ਸਾਡੇ ਕਿਸੇ ਵੀ ਗੁਰਦੁਆਰੇ ਸਿੱਖਾਂ ਦੇ ਬਾਰੇ ਇਹਨਾਂ ਨੇ ਖਾਸ ਕਰਕੇ ਕੀਤਾ ਸੀ ਤਾਂ ਕਿ ਸਾਨੂੰ ਇੱਥੇ ਸਭ ਮੁਸਲਮਾਨ ਕਹਿੰਦੇ ਹੁੰਦੇ ਸੀ, ਕੋਈ ਬਿਨ ਲਾਦਨ ਕਹਿੰਦਾ ਸੀਗਾ, ਕੋਈ ਕੁਛ ਕਹਿੰਦਾ ਸੀਗਾ। ਅਸੀਂ ਇੱਥੇ ਆ ਕੇ ਇਹਨਾਂ ਨੂੰ ਸਮਝਾਉਣਾ ਚਾਹੁੰਦੇ ਸੀ ਬਈ ਆ ਜਿਹੜੀਆਂ ਪੱਗਾਂ ਅਸੀਂ ਬੰਨੀਆਂ ਨੇ, ਅਸੀਂ ਬਿਨ ਲਾਦਨ ਨੇ, ਅਸੀਂ ਸਿੱਖ ਹਾਂ ਜਿਹੜੇ ਕਿ ਇੱਥੇ ਗਰੀਸ ਨੂੰ ਬਚਾਉਣ ਖਾਤਰ, ਯੂਰਪ ਨੂੰ ਬਚਾਉਣ ਖਾਤਰ, ਇਹਨਾਂ ਦੀ ਡੈਮੋਕ੍ਰੇਸੀ ਵਾਸਤੇ, ਇਹਨਾਂ ਦੇ ਫਰੀਡਮ ਵਾਸਤੇ ਇੱਥੇ ਆਏ ਸੀਗੇ। ਅਤੇ ਪਰ ਸਾਡੇ ਜਿੰਨੇ ਵੀ ਗੁਰਦੁਆਰੇ ਨੇ, ਕਿਸੇ ਨੇ ਵੀ ਇਹਨਾਂ ਦਾ ਕੋਈ ਸਤਿਕਾਰ ਨਹੀਂ ਕੀਤਾ ਹੈਗਾ। ਅਤੇ ਇਹਨਾਂ ਗੱਲਾਂ ਤੋਂ ਥੋੜ੍ਹੀ ਜਿਹੀ ਸਾਨੂੰ, ਮੈਨੂੰ ਵੀ ਸ਼ਰਮ ਆਉਂਦੀ ਹੈ ਕਿਉਂਕਿ ਮੈਂ ਵੀ ਉਦੋਂ ਸੀਗਾ। ਅਸੀਂ ਉਸ ਵੇਲੇ ਬਸ ਇੱਕ ਵਾਰੀ ਇਹਨਾਂ ਨੂੰ ਥੋੜ੍ਹੀ ਜਿਹੀ ਸਨਮਾਨ ਕੀਤਾ ਸੀ, ਉਸ ਤੋਂ ਬਾਅਦ ਕਿਸੇ ਨੇ ਇਹ ਨਹੀਂ ਕਿਹਾ ਵੀ ਆਓ ਤੁਸੀਂ ਇੰਗਲੈਂਡ ਤੋਂ ਆਏ ਹੋ, ਤੁਸੀਂ ਇੰਨਾ ਕੰਮ ਸ਼ੁਰੂ ਕੀਤਾ ਇੱਥੇ, ਅਤੇ ਅਸੀਂ ਜਿਹੜੀ ਇੱਥੇ ਦੀ ਗਰੀਸ ਗੌਰਮੈਂਟ ਆ ਉਹਨਾਂ ਨੂੰ ਵੀ ਦੱਸ ਰਹੇ ਵੀ ਪੱਗਾਂ ਵਾਲੇ ਅਸੀਂ ਜਿਹੜੇ ਸਿੱਖ ਹੈਗੇ ਹਾਂ ਇਹ ਕੌਣ ਨੇ, ਇਹ ਉਹੀ ਸਿੱਖ ਨੇ ਜਿਨ੍ਹਾਂ ਨੇ ਆਪਣੀਆਂ ਜਾਨਾਂ ਇੱਥੇ ਕੁਰਬਾਨ ਕੀਤੀਆਂ ਸੀ ਇਹਨਾਂ ਦੀ ਫਰੀਡਮ ਵਾਸਤੇ। ਰਾਏ ਸਟੂਡੀਓ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਕਿ ਇੱਥੇ ਆਏ ਨੇ, ਜਿਹਨਾਂ ਕਿ ਆਪਣੀ ਸੇਵਾ ਕਰ ਰਹੇ ਨੇ ਇੱਥੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਿੱਖ ਫੈਡਰੇਸ਼ਨ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਇੱਥੇ ਸਮੋਸੇ ਵਗੈਰਾ ਹੋਰ ਦੀ ਸਰਵਿਸ ਕੀਤੀ ਹੈਗੀ ਹੈ। ਅਤੇ ਬਾਕੀ ਇੰਡੀਅਨ ਗਰੁੱਪ ਟੀਮ ਦਾ ਤਾਂ ਤੁਹਾਨੂੰ ਪਤਾ, ਇੱਥੇ ਪ੍ਰਧਾਨ ਸਾਹਿਬ ਖੜ੍ਹੇ ਨੇ ਆਪਣੇ ਲੈਪਟੋਪ ਦੇ, ਅਤੇ ਚਾਹੁੰਦੇ ਹਾਂ ਵੀ ਹਰ ਸਾਲ ਇਹੀ ਪ੍ਰੋਗਰਾਮ ਹੋਵੇ। ਇਹ ਪ੍ਰੋਗਰਾਮ ਜਿਹੜਾ ਹੁੰਦਾ ਤਕਰੀਬਨ 11 ਨਵੰਬਰ ਨੂੰ ਹੁੰਦਾ ਹੁੰਦਾ, 11 ਨਵੰਬਰ ਤੋਂ ਪਹਿਲਾਂ ਜੇ ਐਤਵਾਰ ਆ ਜਾਵੇ ਤਾਂ ਐਤਵਾਰ ਨੂੰ ਮਨਾ ਲੈਂਦੇ, ਜੇ 11 ਨਵੰਬਰ ਤੋਂ ਬਾਅਦ ਪਹਿਲਾਂ ਐਤਵਾਰ ਆਵੇ ਤਾਂ ਉਦੋਂ ਮਨਾ ਲੈਂਦੇ। ਅਤੇ ਇਸ ਕਰਕੇ ਹਮੇਸ਼ਾ ਹਰ ਸਾਲ ਆਪਾਂ ਨੂੰ ਸਿੱਖ ਕਮਿਊਨਿਟੀ ਇੱਥੇ ਗਰੀਸ ਦੀ ਜਿਹੜੀ ਹੈਗੀ ਉਹਨਾਂ ਨੂੰ ਇਹ ਚਾਹੀਦਾ ਵੀ ਆਪਣਾ ਹਰ ਸਾਲ ਇਹ ਪ੍ਰੋਗਰਾਮ ਮਨਾਉਣ ਅਤੇ ਸਾਰੇ ਇਕੱਠੇ ਹੋ ਕੇ ਆਉਣ, ਕਿਉਂਕਿ ਅੱਡ ਅੱਡ ਹੋ ਕੇ ਹੁਣ 4 ਗੁਰਦੁਆਰੇ ਵਾਲੇ ਇੱਧਰ ਹੋ ਜਾਣ, 2 ਗੁਰਦੁਆਰੇ ਵਾਲੇ ਇੱਧਰ ਹੋ ਜਾਣ, ਇਹ ਬਹੁਤ ਗਲਤ ਗੱਲ ਹੈ। ਮੈਂ ਚਾਹੁੰਦਾ ਵੀ ਇਹਨਾਂ ਦੀ ਸਾਰਿਆਂ ਦੀ ਯੂਨਿਟੀ ਹੋਵੇ, ਇਹ ਸਾਰੇ ਆਪਸ ਵਿੱਚ ਇਕੱਠੇ ਹੋ ਕੇ ਮਿਲਣ, ਛੱਡ ਦੇਣ ਜਿਹੜੀਆਂ ਪੁਰਾਣੀਆਂ ਗੱਲਾਂ ਨੇ ਜਿਹੜੀਆਂ ਵੀ ਹੋਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸਾਨੂੰ 2 ਲੈਣਾ ਸਰਦਾਰ ਢੇਸੀ ਸਾਹਿਬ ਸਾਨੂੰ ਦੱਸਣਗੇ, ਕਿਉਂਕਿ ਇਹਨਾਂ ਦਾ ਬਹੁਤ ਬੜਾ ਸਾਡੇ ਵੱਲੋਂ ਸਤਿਕਾਰ ਹੈ, ਕਿਉਂਕਿ ਅਸੀਂ ਇਹਨਾਂ ਦੇ ਬਹੁਤ ਦੇਣਦਾਰ ਹਾਂ ਜਿਹੜਾ ਇਹਨਾਂ ਨੇ ਇੱਥੇ ਸਾਰਾ ਸਿਸਟਮ ਸ਼ੁਰੂ ਕੀਤਾ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ। ਢੇਸੀ ਸਾਹਿਬ ਦੇ ਨਾਲ ਵਿਰਦੀ ਸਾਹਿਬ ਵੀ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਅਸੀਂ ਬਹੁਤ ਇਸ ਗੱਲ ਵਿੱਚ ਬਹੁਤ ਖੁਸ਼ ਹਾਂ ਵੀ ਜਿਹੜੇ ਗਰੀਸ ਦੇ ਸਿੱਖ ਇਹਨਾਂ ਮੈਮੋਰੀਅਲ ਪ੍ਰੋਗਰਾਮ ਵਿੱਚ ਪਹੁੰਚਣ ਲੱਗ ਪਏ ਤਾਂ ਪਾਰਟ ਪਲੇ ਕਰਨ ਲੱਗ ਪਏ। ਇਹ ਸਾਰੇ ਇਕੱਠੇ ਹੋ ਕੇ ਸਾਰੇ ਕੰਮ ਹੁੰਦੇ ਆ, ਇਕੱਲਾ ਕੋਈ ਕਰ ਨਹੀਂ ਸਕਦਾ। ਸਾਡੀ ਇਹੀ ਕੋਸ਼ਿਸ਼ ਸਾਰੇ ਯੂਰਪ 'ਚ ਵਿੱਚ ਰਹੀ ਆ, ਜਿਹੜੇ ਮੁਲਕਾਂ ਵਿੱਚ ਅਸੀਂ ਗਏ ਹਾਂ, ਜਿਹੜੀ ਉੱਥੇ ਦੀ ਸਿੱਖ ਕਮਿਊਨਿਟੀ ਆ ਉਹਨਾਂ ਨੂੰ ਦੱਸਣ ਵਾਸਤੇ ਵੀ ਸਿੱਖ ਪਲਟਣਾ ਐਡੇ ਲਾਰਜ ਸਕੇਲ 'ਤੇ ਯੂਰਪ ਦੀ ਆਜ਼ਾਦੀ ਵਾਸਤੇ ਲੜ ਕੇ ਇੱਥੇ ਸ਼ਹੀਦੀਆਂ ਪਾਈਆਂ, ਤਾਂ ਆਪਾਂ ਉਹਦੀ ਯਾਦਗਾਰ ਵਿੱਚ ਸਾਰੇ ਸਟਾਰਟ ਜਿਹੜੀ ਯੂਰਪ ਦੀ ਸਿੱਖ ਕਮਿਊਨਿਟੀ ਆ ਉਹਨਾਂ 'ਤੇ ਦੱਸਣ ਵਾਸਤੇ ਅਸੀਂ ਸ਼ੇਰੇ ਪੰਜਾਬ ਵੱਲੋਂ ਸਾਰੇ ਯੂਰਪ ਵਿੱਚ ਇਹ ਜਿਹੜੀ ਮੈਮੋਰੀਅਲ ਇਹ ਕੰਮ ਖਰਾਬ ਜਿਹੜੇ ਆਪਣੇ ਸਾਰੇ ਯੂਰਪ ਵਿੱਚ ਸਿੱਖਾਂ ਦੇ ਜਿੱਥੇ ਯਾਦਗਾਰਾਂ ਬਣੀਆਂ ਆ ਉੱਥੇ ਅਸੀਂ ਜਾਂਦੇ ਹਾਂ, ਤਾਂ ਉਸ ਮੁਲਕ ਦੇ ਜਿਹੜੇ ਆਪਣੇ ਸਿੱਖ ਰਹਿੰਦੇ ਆ, ਭਾਈਚਾਰਾ ਰਹਿੰਦਾ, ਉਹਨਾਂ ਨੂੰ ਨਾਲ ਲੈ ਕੇ ਉਹਨਾਂ ਨੂੰ ਦੱਸਣ ਵਾਸਤੇ ਵੀ ਆਹ ਜਿਹੜੇ ਮੈਮੋਰੀਅਲ ਆ ਇਹ ਸਿੱਖਾਂ ਦੀਆਂ ਸ਼ਹੀਦੀਆਂ ਪਈਆਂ 2 ਬੜੀਆਂ ਜੰਗਾਂ ਵਿੱਚ, ਵੀ ਸਾਰਿਆਂ ਨੂੰ ਪਤਾ ਲੱਗੇ। ਇੱਕ ਯੂਰਪ ਵਿੱਚ ਸਾਰਿਆਂ ਤੋਂ ਬੜੀ ਪ੍ਰੋਬਲਮ ਆ ਆਊਟਸਾਈਡ ਇਹ ਯੂਨਾਈਟਿਡ ਕਿੰਗਡਮ, ਵੀ ਪੱਗ ਦੇ ਬਹੁਤ ਮਸਲੇ ਆ,
वो सोचते हैं भी ये बंदे भी कोई फॉरनर से आ कोई कुछ आ कोई कुछ कहता आ कई पाबंदी आ पग की उन्होंने वो जन उन्होंने दसण वास्ते जिहड़ियां उन्हां दियां फौजां पंजाब तो आईया तो इत्थे दो बड़िया जंगा च शहीदियां पाईया दो बड़िया जंगा बिच जिहड़ियां शहीदियां पाईया पे वो अपने फौजी सी पंजाब दे उन्हां दी यादगार बिच सारे इकट्ठे हो न्याणे नूं दसो स्कूलों में दसो जिहड़ी कम्यूनिटी रहिंदे उन्हां नूं भी दसो वो तुहाडे तां भाईचारा वधिया यूरप बनूगा। वाहिगुरू जी का खालसा वाहिगुरू जी।